ਜੀ ਬਿਸਮਿਲ੍ਲਾ ਕਰਾਂ ਮੈਂ ਮਾਸ਼ਾਅੱਲਾ ਸਵੇਰੇ ਸਵੇਰੇ ਛੱਤ 'ਤੇ ਚੜਿਆ ਹੋਇਆ ਸਾਂ, ਜੁਮੇ ਦਾ ਦਿਨ ਸਾਂ ਅਤੇ ਅੱਜ ਬਾਜ਼ੀ ਉੱਡੀ ਹੋਈ ਸੀ ਅਤੇ ਮੈਂ ਵੀ ਛੱਤ 'ਤੇ ਚੜਿਆ ਅਤੇ ਮੈਂ ਆਪਣੀ ਛੱਤਾਂ ਨੂੰ ਧਿਆਨ ਕੀਤਾ ਅਤੇ ਮੇਰੀ ਛੱਤ ਦੇ ਉੱਤੇ ਇੱਕ ਬੱਚਾ ਕ ਬੈਠਾ ਹੋਇਆ ਸੀ। ਸਾਕੀ ਨੇ ਕੀਤੀ ਚਿੜੀ ਮਾਰੀ ਉਹ ਫੜ ਲੈ ਸਾਕੀ, ਇਹ ਬੱਚਾ ਕਿਸੇ ਦਾ ਹੀ ਉਹ ਸਾਲੇ। ਲਓ ਜੀ ਭਾਈ ਜਾਨ, ਜੁਮੇ ਵਾਲੇ ਦਿਨ ਦੀ ਜਾਣ, ਜੁਮੇ ਦਾ ਦਿਨ ਚਿੜੀ ਮਾਰੀ ਦਾ ਹਿਸਾਬ ਦੇਖ ਲਈਏ। ਥੱਲੇ ਤਾਂ ਨਹੀਂ ਕਬੂਤਰ ਹੈ, ਕਿਉਂਕਿ ਥੱਲੇ ਵੀ ਕਬੂਤਰ ਉੱਤਰ ਜਾਂਦੇ ਆ। ਥੱਲੇ ਫੇਲ ਹਾਲਤ ਕੋਈ ਨਹੀਂ ਹੈਗਾ ਲੱਗਦਾ ਮੈਨੂੰ, ਆਪਣੇ ਹੀ ਆ ਸਾਰੇ। ਅਤੇ ਉੱਤੇ ਜਾਲ 'ਤੇ ਉਹ ਪਰੇ ਨੁੱਕਰ 'ਤੇ ਇੱਕ ਬੈਠਾ ਵਾ, ਚਿੜੀ ਮਾਰੀ ਕਰਨ ਲੱਗਾ ਜੀ। ਆਹ ਆਪਣੇ ਜਨਾਬ ਦਿਨਾਨ ਗੁੱਜਰ ਭਾਈ ਆ ਜੀ, ਇਹਨਾਂ ਦੀ ਚਿੜੀ ਮਾਰੀ ਕੀਤੀ ਆ, ਕਬੂਤਰ ਫੜਿਆ ਉਹ ਦਿਨਾਨ ਭਾਈ। ਕਿੱਦਾਂ ਦਾ ਵਾ ਬੱਚਾ? ਹੈਗਾ ਇੱਕ ਵਾਰ ਦਾ ਬੱਚਾ, ਇੱਕ ਵਾਰ ਦਾ ਪਹਿਲੇ ਦਿਨ ਉੜਿਆ, ਕਹਿੰਦਾ ਮੇਰਾ ਬੱਚਾ ਦੇ ਦੇ। ਮੈਂ ਕਿਹਾ ਲੈ ਲਾ, ਮੈਂ ਹੁਣ ਫੜ ਕੇ ਲਿਆਵਾਂ, ਪਹਿਲੇ ਇਹਨੂੰ ਫੜ ਲਈਏ ਦਿਨਾਨ ਭਾਈ। ਉੱਡ ਗਿਆ ਬਾਈ, ਬੱਚਾ ਬੜਾ ਚੰਗਾ ਜੀ, ਉੱਡ ਗਿਆ। ਮੇਰੇ ਆਪਣੇ ਨਹੀਂ ਲੈਂਦੇ ਤੁਸੀਂ, ਮੈਂ ਕਿਸੇ ਨੂੰ ਕੀ ਕਰਾਂ, ਮੇਰੇ ਆਪਣੇ ਉੱਡ ਜਾਂਦੇ। ਬੱਚਾ ਬਹੁਤ ਚੰਗਾ, ਉਹਦੀ ਉੜਨ ਦਾ ਤਰੀਕਾ ਬੜਾ ਪਸੰਦ ਆਇਆ ਮੈਨੂੰ ਜਨਾਬ। ਅਤੇ ਤੁਹਾਡਾ ਬੱਚਾ ਜਨਾਬ ਆਹ ਬੈਠਾ ਸਾਹਮਣੇ, ਆਹ ਥੱਲੇ ਬੈਠਾ। ਆਹ ਫੜੋ ਫਿਰ ਮੋਬਾਈਲ, ਮੈਂ ਕੱਢ ਕੇ ਲਿਆਵਾਂ। ਸ਼ਾਇਦ ਸ਼ੌਕ ਕਰਾਉਣਾ ਜੀ ਇਹਦਾ, ਕਹਿੰਦਾ ਮੇਰਾ ਇਹ ਰਾਤ ਰਾਤ ਰਹਿਣ ਦਾ ਬਿੰਦਾ ਰਿਹਾ ਬੱਚਾ ਹਨੇਰਿਆਂ 'ਚ, ਅਤੇ ਅੱਜ ਬੱਚਾ ਥੋੜ੍ਹਾ ਜਿਹਾ ਆਫਸਾਈਡ ਸੀਗਾ ਤਾਂ ਡਿੱਗ ਪਿਆ। ਅਤੇ ਸਰਕਾਰ ਹਨੇਰਿਆਂ 'ਚ ਬਹਿਣ ਵਾਲੇ ਬੱਚੇ ਅਸੀਂ ਰੱਖੇ ਜਾਂਦੇ, ਭਾਜੀ ਨੂੰ ਦੇ ਦਿੰਦੇ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਹੱਡੀ ਜੋੜ ਹੀ ਬੜਾ ਪਰਫੈਕਟ ਬੱਚੇ ਦਾ। ਇਹ ਦੇਖੋ ਜੀ, ਇਹ ਬੱਚਾ ਵਾ ਭਾਜੀ, ਇਹ ਦਿਨਾਨ ਭਾਈ ਦਾ ਮੈਂ ਫੜਿਆ ਸੀਗਾ। ਅਸੀਂ ਜਿਹੜਾ ਸਾਡੇ ਨਾਲ ਚੰਗਾ ਸੀ ਉਹਦੇ ਨਾਲ ਚੰਗੇ, ਕਿਆ ਬਾਤ ਹੈ ਯਾਰ। ਅੱਛਾ, ਇਹਦਾ ਦੂਸਰਾ ਭਰਾ ਵੀ ਤੁਸੀਂ ਕਿਹਨੇ ਉਡਾਇਆ ਸੀਗਾ? ਹਾਂਜੀ, ਉਹ ਬਹਿ ਗਿਆ ਉੱਡ ਗਿਆ, ਚੰਗਾ ਉੱਡਿਆ ਉਹ। ਵਾਹ ਜੀ ਵਾਹ, ਦਿਨਾਨ ਭਾਈ ਬੜਾ ਤੇਜ਼ ਬੱਚਾ ਹੀ ਆ ਰਿਹਾ। ਆਹ ਦੇਖੋ ਮਾਸ਼ਾਅੱਲਾ, ਕੱਲ੍ਹ ਉੱਡ ਕੇ ਬੈਠਾ, ਡੇਢ ਘੰਟਾ ਲਾ ਕੇ ਬੈਠਾ। ਅੱਛਾ, ਅੱਜ ਫਿਰ ਇੱਧਰ ਆ ਕੇ ਛੱਤ ਨਵੀਂ ਬਣੀ ਹੈ ਨਾ, ਤਾਂ ਕਰਕੇ ਨਹਾ ਕੇ ਹਟਿਆ, ਨਹਾ ਕੇ ਹਟਿਆ ਭਾਈ। ਮਜ਼ਾ ਆਏਗਾ ਜੋੜੇ ਦਾ? ਮੈਂ ਕਿਹਾ ਜੀ ਬਹੁਤ ਪਿਆਰਾ ਜੋੜਾ ਤੇਰਾ ਬਣਿਆ ਵਾ, ਤੇਰੇ ਜੋੜੇ ਵੈਸੇ ਹੀ ਬੜੇ ਧਰਨਾਟ ਹੁੰਦੇ ਆ, ਗੋਲਡਨ ਵੀ ਅੱਗੇ ਤੇਰਾ ਚੰਗਾ ਤਾਂ ਬੱਚਾ ਗਾਂ ਵੀ ਨਿਕਲਿਆ ਜੀ। ਆਹ ਆਪਣੇ ਸਾਰੇ ਜੋੜਿਆਂ ਵਾਲੇ ਕਬੂਤਰ ਆ ਜੀ, ਜਿਹੜਾ ਉਹਨੂੰ ਰੈਸਟ ਦਿੱਤੀ ਹੁਣ ਨਵਾਈ ਧਵਾਈ ਦੇ ਰਹੇ। ਲਓ ਜੀ ਉਹ ਕਬੂਤਰ ਤੁੜ ਗਿਆ, ਗਾਂ ਹੁਣ ਦੇਖਦੇ ਹਾਂ ਅੱਜ ਦੁਪਹਿਰ ਨੂੰ ਉਹ ਫਿਰ ਉੱਤੋਂ ਆ ਗਿਆ, ਅੱਲਾ ਖੈਰ ਕਰੇ। ਆਹ ਪਰੇ ਨੂੰ ਹੋ ਗਿਆ, ਮੈਂ ਲੈਟ ਨਹੀਂ ਬਾਲੀ ਅਤੇ ਉੱਤੋਂ ਜਿਹੜਾ ਜੌਂਸਰਾ ਕਲਦੁੰਬਾ ਉਹ ਮਾਸ਼ਾਅੱਲਾ ਆ ਗਿਆ, ਇਕੱਠਾ ਹੋ ਗਿਆ ਜੀ। ਆ ਜਿਹੜਾ ਵਾਰਾਂ ਨਾਲ ਫਿਰਦਾ ਇਹ ਕੰਮ ਖਰਾਬ ਕਰਨ ਦਿਆ, ਇਹ ਦੇਖੋ ਬਹਿਣ ਦਿਆ। ਸ਼ਾਮ ਦਾ ਟਾਈਮ ਆ ਜੀ, ਮਗਰਬ ਦਾ ਫੁੱਲ ਹਨੇਰਾ ਵਾ ਜੀ, ਇਹਨੇ ਛਾਤੀ ਨਹੀਂ ਛੱਡੀ, ਇਹ ਛੱਤ ਦੇ ਉੱਤੇ ਗੋਲ ਹੀ ਰਿਹਾ ਵਾ, ਲੇਕਿਨ ਉਹ ਕਾਲਾ ਜਿਹੜਾ ਵਾ ਉਹ ਲੰਮਾ ਲੰਮਾ ਫਿਰਨ ਦਿਆ ਵਾ। ਹੁਣ ਲੰਮੇ ਕਬੂਤਰ ਦਾ ਰਾਤ ਨੂੰ ਬਹਿਣਾ ਜ਼ਰਾ ਮੁਸ਼ਕਲ ਹੋ ਜਾਂਦਾ ਹੁੰਦਾ ਵਾ, ਜਿਹੜਾ ਗੋਲ ਫਿਰਦਾ ਉਹ ਇਸ ਚੀਜ਼ ਉਹ ਪਰ ਉਹਨੂੰ ਕਿੱਥੇ ਗਿਆ, ਉਹ ਨਾ ਭਰਾ ਉਹਦਰ ਨੂੰ ਨਾ ਇਕੱਠਾ ਹੋ, ਠਾਪਾ ਲਾਇਆ। ਮੈਂ ਕਿਹਾ ਪਤਾ ਨਹੀਂ ਉਹ ਗੁਆਂਢੀਆਂ ਛੱਤੇ, ਉਹ ਕਾਲਾ ਵੀ ਆ ਗਿਆ। ਇਹ ਦੇਖੋ ਇਹ ਪੈਰ ਬੰਨੇ ਉਹਨੇ ਬੜੀ ਸਪੀਡ ਨਾਲ, ਹੁਣ ਮੈਨੂੰ ਇਹਦੀ ਦੇਖੋ ਨਾ, ਇਹਦੇ ਥੱਲੇ ਬਹਿ ਕੇ ਦੇਖਣ ਦਿਆਂ ਤਾਂ ਹੁਣ ਸਮਝ ਲੱਗਣ ਦੀ ਕੀ ਰੋਲਾ, ਹਨੇਰਾ ਘੋਪਾ ਮਾਸ਼ਾਅੱਲਾ। ਮੈਂ ਕਿਹਾ ਖਰੇ ਮੇਰਾ ਕਬੂਤਰ ਇੱਕੋ ਹੀ ਆ ਉੱਤੇ, ਆ ਦੋ ਸੀਗੇ ਜੀ, ਆ ਗਿਆ ਬਿਸਮਿਲ੍ਲਾ ਜੀ ਭਾਈ ਜਾਨ। ਮਾਸ਼ਾਅੱਲਾ ਲੈਟਾਂ ਤੋਂ ਬਗੈਰ ਉਹ ਕੂਚੀ ਮਾਰੀ ਆ, ਦੇਖੋ ਇਹ ਆਹ ਤੇਰੀ ਖੈਰ ਬੱਬਰ ਸ਼ੇਰਾ, ਇਹ ਮੇਰਾ ਵਾਪਸ ਆਇਆ ਜੀ ਪਿਛਲੇ ਸਾਲ ਜੇਠ ਦਾ ਗਿਆ, ਤੇਰੀ ਖੈਰ। ਇਹ ਦੇਖੋ ਉਹਨੇ ਹਨੇਰਾ ਮਹਿਸੂਸ ਹੀ ਨਹੀਂ ਕੀਤਾ, ਇਹ ਚਿੜੀ ਬਣ ਗਿਆ ਏ, ਹੈਂ ਇਹ ਚਕੂੰਦਰ ਬਣ ਗਿਆ ਏ। ਇਹ ਲਓ ਜੀ ਭਾਅ ਜੀ, ਉਹ ਬਹਿ ਗਿਆ ਮਾਸ਼ਾਅੱਲਾ ਜਿਉਂਸਰਾ ਕਲਦੁੰਬਾ ਜੀ, ਇਹ ਬਹਿ ਗਿਆ। ਇਹ ਉਹ ਕਾਲੂ ਵੀ ਹੁਣ ਇਹ ਨੀਵਾਂ ਹੀ ਆ ਕਾਲੂ ਵੀ,
ਕੱਲ੍ਹ ਨੂੰ ਵੀ ਮੈਂ ਲਾਈਟ ਨਹੀਂ ਬਾਲਣ ਦੇ, ਮੈਂ ਕਹਿੰਦਾ ਲਾਈਟ 'ਤੇ ਲੱਗਾ ਹੀ ਨਹੀਂ, ਕਹਿੰਦਾ ਮੈਂ ਵੀ ਲਾਈਟ ਬਾਲ ਕੇ ਜਾਇਆ ਕਰਨਾ ਫਾਇਦਾ, ਇਹ ਡਰ ਗਿਆ ਤਾਂ ਫਿਰ ਇਹਨੇ ਅੱਗੇ ਪਿੱਛੇ ਜਾ ਕੇ ਬਹਿਣਾ। ਰੰਗ ਵੀ ਅੱਗੇ ਪੀਲਾ ਸੀਗਾ ਅਤੇ ਹੁਣ ਲਾਲ ਕਰਤਾ ਵਾ, ਸ਼ਾਇਦ ਇਹ ਵੀ ਗਲਤ ਫਹਿਮੀ ਫਿਰ ਕਬੂਤਰ ਨੂੰ ਨਾ ਰਵੇ, ਇਸ ਲਈ ਮੈਂ ਨਹੀਂ। ਬਹੁਤ ਨੀਵਾਂ ਆ ਗਿਆ ਹੁਣ ਮਾਸ਼ਾਅੱਲਾ, ਬਹੁਤ ਖੂਬਸੂਰਤ, ਸ਼ਾਬਾਸ਼ ਸ਼ਾਬਾਸ਼ ਕਾਲੂ ਸਾਖੀ ਬਾਈ ਦੇ, ਕਾਲੂ ਕਾਲੂ ਕਰਦੇ ਹਾਂ, ਹਨੇਰਾ ਬਹੁਤ ਆ ਜੀ ਉੱਤੇ, ਆ ਰੋਸ਼ਨੀ ਇਹਦੀ ਵੱਜਣ ਦੀ ਤਾਂ ਇੱਥੇ ਇੱਥੇ, ਸ਼ਾਬਾਸ਼ ਗੋਲ ਗੇੜੀ, ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛਾ ਮੇਰਾ ਬੱਚਾ, ਬਹੁਤ ਪਿਆਰੇ ਅੰਦਾਜ਼ ਦੇ ਨਾਲ ਇਹ ਪਰ ਬੰਨੇ, ਇਹਨੇ ਵੀ ਪਰ ਬੰਨੀ ਉਹਦੇ ਵਾਂਗੂ, ਇਹ ਵੀ ਘੁੱਗੀ ਬਣ ਗਿਆ, ਘੁੱਗੀ ਬਣ ਗਿਆ, ਘੁੱਗੀ ਬਣ ਗਿਆ, ਮਾਸ਼ਾਅੱਲਾ। ਲਓ ਜੀ, ਲਾਈਟ ਬਾਲਣ ਦੀ ਲੋੜ ਨਹੀਂ ਪਈ, ਲਾਈਟ ਇਸ ਲਈ ਮੈਂ ਬਾਲੀ ਕਿ ਇਹ ਲਾਈਟਾਂ 'ਤੇ ਲੱਗੇ ਨਹੀਂ, ਹੁਣ ਲਾਈਟਾਂ 'ਤੇ ਕੱਢਿਆ ਕਰੂੰ ਤਾਂ ਪਤਾ ਜੀ ਉਹ ਘੁੱਗੀ, ਆਹ ਮੇਰਾ ਕਾਲੂ ਘੁੱਗੀ ਨਜ਼ਾਰੇ ਕਰਾ ਤੇ, ਸਵੇਰੇ 7 ਵਜੇ ਉਡਾਇਆ ਵਾ ਅਤੇ ਮਾਸ਼ਾਅੱਲਾ ਜੀ। ਲਓ ਜੀ, ਅਤੇ ਉਹ ਨਹੀਂ ਬੈਠਾ, ਇਹ ਥੱਲੇ ਬਹਿਣਾ ਵਾ, ਉਹ ਭਾਈ ਉਹ ਕਹਿੰਦਾ ਮੈਂ ਥੱਲੇ ਬਹਿਣਾ ਵਾ, ਨਹੀਂ ਇਹ ਲਓ ਜੀ ਭਾਅ ਜੀ, ਇਹ ਲਓ ਜੀ, ਕਾਲੂ ਵੀ ਬਹਿ ਗਿਆ, ਕਲਦੁੰਬਾ ਦੋਨੇ ਇਕੱਠੇ ਬਹਿ ਗਏ, ਆ ਚੈੱਕ ਕਰੋ ਮਾਸ਼ਾਅੱਲਾ, ਆ ਦੋਨੇ ਮੇਰੇ ਸ਼ੁਕਰੂ ਪਹਿਲਵਾਨ। ਤੁਹਾਨੂੰ ਬਾਹਰ ਤਾਂ ਦਿਖਾਵਾਂ ਜੀ ਕਿੰਨਾ ਕੁ ਹਨੇਰਾ ਵਾ ਜੀ, ਆ ਲੋਕਾਂ ਨੇ ਬੁਲਬ ਬੁਲਬ ਬਾਲੇ ਆ, ਕਾਫੀ ਹਨੇਰਾ ਮੋਬਾਇਲ ਦਾ ਕਰਕੇ ਨਹੀਂ ਮਹਿਸੂਸ ਹੋ ਰਿਹਾ ਹਨੇਰਾ ਹੈਗਾ ਵਾ, ਇਹ ਆ ਬੁਲਬ ਬੁਲਬ ਬਲੇ ਆ ਤਾਂ ਲਾਈਟ ਆ ਆਪਣੀਆਂ, ਹੁਣ ਲਾਈਟਾਂ ਚਲਾਉਂਦੇ ਆ ਜੀ, ਸਿਲਸਿਲਾ ਬਣਾਉਂਦੇ ਆ ਉਹ ਦੇਖੋ। ਹੈਲੋ ਜੀ ਭਾਈ ਜਾਨ, ਆਪਣਾ ਮਾਸ਼ਾਅੱਲਾ ਕਾਲੂ ਅਤੇ ਉਹ ਲੁੰਡਾ ਦੋਨੇ ਆ ਗਏ, ਕਿਆ ਬਾਤ ਹੈ ਜੀ, ਖੁਸ਼ ਰਹੋ ਬਾਦ ਰਹੋ। ਹੁਣ ਮੈਂ ਲਾਈਟ ਬਾਲਦਾ ਨਾ ਇਹ ਥੱਲੇ ਉਤਰਨ, ਅਤੇ ਆਪਣਾ ਇਹਨਾਂ ਨੂੰ ਡੱਕੀ ਆ ਮਾਸ਼ਾਅੱਲਾ, ਹਜੇ ਕਰੀਚ ਆ ਕਬੂਤਰ ਕਾਲੋ ਭਾਈ ਜਾਨ। 12 ਇੱਕ ਆਪਣਾ ਚਿੜੀ ਮਾਰੀ, ਲੱਖਾ ਜਿਹਾ ਬੱਚਾ ਫਿਰਨ ਦਿਆ ਜਨਾਬ, ਕਲਪਰਾ ਲੱਖ ਆ ਹੀ ਪਿਛਲਾ, ਇਹ ਕਿਸੇ ਦਾ ਵਾਰਾ, ਹੁਣ ਆਪਣਾ ਬੇਗਾ ਤਾਂ ਨਾਲ ਇਹ ਵੀ ਬਹਿ ਗਿਆ, ਮੈਂ ਇੱਥੇ ਖਲੋ ਗਿਆ, ਇਹ ਆਈ ਉਹ ਡਰ ਗਿਆ, ਇਹ ਆਈ ਆਪਣਾ ਨੀਵੀਂ ਦਾ ਉੜਨ ਦਿਆ ਵਾ, ਇਹਨੇ ਚਵਲ ਨੇ ਬਹਿਣਾ ਨਹੀਂ ਅਤੇ ਉਹਨੂੰ ਬਹਿਣ ਦੇਣਾ ਨਹੀਂ, ਅਤੇ ਮੈਂ ਥੱਲੇ ਬਹਿ ਜਾਵਾਂ। ਲਓ ਜੀ ਆਈ ਹੈ, ਮਾਸ਼ਾਅੱਲਾ ਉੱਤੋਂ ਆਇਆ ਗੋਲ ਹੋ ਕੇ, ਲਾਲ ਜੀ ਆ ਵਾ, ਉਹ ਨੀਵੀਂ ਵਾਲੇ ਦੇ ਨਾਲ ਜੁੜਿਆ ਅਤੇ ਉਹ ਬਹਿਣ ਨਹੀਂ ਦਿਆ, ਆਈ ਦੇਖਿਆ ਉਹ ਜੂਠ ਆ ਜਿਹੜੀ ਲੈ ਗਿਆ ਬੱਚੇ ਨੂੰ, ਲੱਗਦਾ ਗਵਾਏਗਾ ਬੱਚਾ, ਉਹ ਬਹਿ ਲਾ, ਬਹਿ ਜਾ ਭਾਈ ਬਹਿ ਜਾ, ਉਹਨੂੰ ਗਰੀਬ ਨੂੰ ਵੀ ਬਹਿ ਲੈਂਦੇ, ਤਿੰਨ ਵੀ ਅੰਦਰ ਨਾ ਸਿੱਟਾਂ, ਉਹ ਗਿਆ ਜੀ, ਉਹ ਡਰ ਗਿਆ, ਹੋ ਗਿਆ ਪਰ ਚੱਲ ਚੱਲ ਆਪਣਾ ਕਬੂਤਰ ਛੇੜਦੇ ਹਾਂ ਕੋਈ, ਆਇਆ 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 ਆਇਆ, ਚੁੱਪ ਕਰ ਜੂ, ਉਂਗਲੀਆਂ ਰੱਖ ਲਓ ਮੂੰਹ 'ਤੇ, ਬਹਿਣ ਲੱਗਾ ਬਹਿਣ ਲੱਗਾ ਬਹਿਣ, ਉਹ ਗਿਆ ਪਰ ਗਿਆ ਪਰ, ਉਹ ਤੁਸੀਂ ਉੱਤੇ ਬਹਿ ਜਾਓ ਕੋਈ ਜਾਣਾ, ਆਇਆ ਆਇਆ ਆਇਆ, ਉਹ ਜਾਲ ਦੇ ਥੱਲਿਓਂ ਦੀ ਨੀਵਾਂ ਹੋ ਗਿਆ, ਆਹ ਆਪਣਾ ਦੇਖਿਆ ਫਿਰ ਉਹਨੂੰ ਲੈ ਕੇ ਤਾਂ ਉਹਨੂੰ ਚੜ੍ਹ ਗਿਆ ਖੋਤੀ ਦਾ ਖੋਤਾ, ਆਹ ਦੇਖੋ ਉਹਦੇ ਵੱਲ ਦੇਖ ਕੇ ਡਰ ਜਾਂਦਾ, ਉਹ ਦੇਖਿਆ ਉਹ ਜਾ ਨਸਲੇ ਗੰਦੀਏ, ਤੇਰੇ ਤਾਂ ਮੈਨੂੰ ਇਹੀ ਉਮੀਦ ਸੀਗੀ ਕਿ ਤੂੰ ਹੀ ਨਹੀਂ ਬਹਿਣ ਦੇਣਾ ਉਹਨੂੰ, ਆਹ ਉਹ ਦੇਖਿਆ ਆਹ ਦੇਖ ਲਓ ਇੱਦਾਂ ਭਾਅ ਜੀ, ਆ ਕਬੂਤਰ ਜਾਇਆ ਕਰਦੇ ਕਬੂਤਰ, ਉਹ ਗਿਆ ਕਹਿਣ ਨੂੰ, ਉਹ ਚਲਾ ਗਿਆ ਗਰੀਬ ਕਿਸੇ ਆਸੇ ਪਾਸੇ ਨੂੰ, ਉਹਨੇ ਕਿਹਾ ਇਹਨੇ ਤਾਂ ਬਹਿਣ ਨਹੀਂ ਦੇਣਾ ਹਰਾਮ ਦੀ ਨਸਲ ਨੇ, ਅਤੇ ਮੈਂ ਇੱਥੋਂ ਨਿਕਲਾਂ, ਉਹ ਨੀਵਾਂ ਨੀਵਾਂ ਹੋ ਕੇ ਨਿਕਲ ਗਿਆ ਕਿਸੇ ਪਾਸੇ ਨੂੰ। ਲਓ ਜੀ ਭਾਅ ਜੀ ਗਵਾਚ ਗਿਆ, ਆਹ ਹੁਣ ਕੱਲਾ ਹੀ, ਹੁਣ ਇੱਥੇ ਮੇਰੇ ਆਹ ਆਹ ਫਿਰਦੇ ਆਇਆ, ਇਹ ਦੇਖੋ ਬੱਲੇ ਪਰ ਪਰ ਮੰਮੀ, ਇਹ ਲੱਗਾ ਬਹਿਣ ਨਹੀਂ ਮੁੜ ਗਿਆ, ਬਹਿ ਗਿਆ ਨਹੀਂ, ਮੁੜ ਗਿਆ ਮੁੜ ਗਿਆ, ਹੁਣ ਬਹਿਣ ਲੱਗਾ, ਬਹਿ ਜਾ ਬਹਿ ਜਾ ਬਹਿ ਜਾ, ਲੱਖਾ ਬੜਾ ਸੋਹਣਾ ਤੂੰ, ਲੱਖੇ ਤਾਂ ਮਨੁੱਖੇ ਬੜੇ ਸੋਹਣੇ ਲੱਗਦੇ, ਆ ਜਾ ਮੇਰਾ ਪੁੱਤ, ਆ ਜਾ ਮੋਟਾ ਦਾਣਾ ਛੋਲਿਆਂ ਵਾਲਾ, ਨਹੀਂ ਉਹ ਲੈ ਗੋਲ ਹੋ ਗਿਆ ਜੀ, ਆਲੇ ਦੁਆਲੇ ਬੜੇ ਪਿਆਰੇ ਅੰਦਾਜ਼ ਦੇ ਨਾਲ ਫਿਰ ਆਇਆ ਜੀ, ਚਿੜੀ ਮਾਰੀ ਗਰਮੀ ਦੇ ਵਿੱਚ, ਆ ਦੇਖ ਲਓ ਜੀ ਇਹ ਉਹ ਗਿਆ ਪਰ ਚੱਲ, ਔਖਾ ਹੀ ਗੱਲ ਲੱਗਣ ਦੀ ਆ, ਇਹ ਫਿਰਦਾ ਜੀ,
ਘੁੰਮਿਆ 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 ਨੀਵਾਂ ਹੋ ਗਿਆ, ਪਰ ਬਹਿਣ ਦਾ ਨਾਂ ਨਹੀਂ ਲੈਣ ਦਿਆ ਉਹ ਵੀ। ਉਹ ਵੀ ਕਹਿੰਦਾ ਮੈਂ ਵੀ ਨਹੀਂ ਬਹਿਣਾ। ਆਹ ਚੱਕਰ ਉਹ ਉੱਤੋਂ ਠਾਪਾ ਆਪਣੇ ਨੇ ਲਾਇਆ, ਸ਼ਾਇਦ ਹੁਣ ਬਹਿ ਜਾਵੇ। ਨਹੀਂ ਬਾਈ ਬਹਿ ਜਾ ਸੋਹਣਿਆ, ਆ ਰਿਹਾ ਫਿਰ ਆਇਆ ਹੁਣ। ਪਰ ਬੰਨੇ ਤਾਂ ਹੈਗੇ ਲੱਗਦਾ, ਲੱਗਦਾ ਇਹ ਲੱਗਦਾ ਉਹ ਲਫੇ ਨਹੀਂ ਡਰ ਗਿਆ। ਆਹ ਆਪਣਾ ਆਹ ਦੇਖਿਆ ਆਪਣਾ, ਫਿਰ ਨੀਵਾਂ ਹੋਏ ਤਾਂ ਉਹਨੂੰ ਤਾਂ ਚੁੱਕ ਲੈਂਦਾ। ਆਹ ਜਿਹੜਾ ਨੀਵੀਂ ਦਾ ਗੰਦੀ ਨਸਲ ਦਾ, ਇਹ ਨਸਲਾਂ ਗੰਦੀਆਂ ਜਿਹੜੀਆਂ, ਇਹ ਡੱਕਣੀਆਂ ਹੀ ਚੰਗੀਆਂ। ਤੈਨੂੰ ਨੁਸਖਾ ਲਾ ਕੇ ਪੁੱਤ ਉਡਾਉਣਾ ਹੀ, ਹੁਣ ਤੈਨੂੰ ਮੈਂ ਦੱਸ ਦਿੱਤਾ ਹੀ ਕੀ ਲਾ ਕੇ ਡਾਉਣਾ ਨੁਸਖਾ। ਇਹਨੇ ਜਾਲ 'ਤੇ ਵੀ ਨਹੀਂ ਨਾ ਬਹਿਣਾ, ਉਹਨੂੰ ਪਰੇ ਕਿਤੇ ਭੇਜ ਆਇਆ ਵਾ ਤਾਂ ਆਪ ਹੁਣ ਆ ਗਿਆ। ਫਿਰ ਪਰੇ ਨੂੰ ਉੱਚਾ ਹੋ ਗਿਆ ਹੋਊਗਾ, ਇਹ ਆ ਗਿਆ। ਇਹ ਦੇਖੋ ਉਹ ਮੈਨੂੰ ਦੇਖ ਕੇ ਡਰਨ ਦਿਆ, ਖੋਤੀ ਦਾ ਬੱਚਾ ਆ ਜਿਹੜਾ ਮੇਰੇ ਵਾਲਾ। ਦੱਸ ਯਾਰ ਉਹ ਮੈਨੂੰ ਕਹਿਰ ਚੜ੍ਹਨ ਦਿਆ ਵਾ, ਮੂੰਹ ਅੱਡਿਆ ਵੀ ਤੂੰ ਬਹਿ ਜਾ ਗੰਦੀ ਹੈ ਨਸਲੇ। ਆਇਆ ਮਜ਼ਾ ਆ ਜਾ, ਬੰਨੇ ਪਰ ਬੰਨੇ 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 ਬਹਿ ਗਿਆ ਬਹਿ ਗਿਆ ਬਹਿ ਗਿਆ। ਉਹ ਫਿਰ ਗੇੜੀ ਪੈ ਗਿਆ, ਉਹ ਬਹਿ ਜਾ ਭਾਈ ਬਹਿ ਜਾ, ਉਹ ਆ ਜਾ ਮੇਰਾ ਪੁੱਤ, ਕੁਛ ਨਹੀਂ ਕਹਿੰਦਾ ਆ ਗਿਆ। ਉਹ ਫਿਰ ਪਰ ਚੱਲ ਲਓ ਜੀ ਗਿਆ ਇਹਦੀ ਵੇਨਾ, ਹੁਣ ਹੁਣ ਉਹ ਚਲਾ ਗਿਆ, ਹੁਣ ਲੱਗਾ ਹੀ ਬਹਿਣ ਆਪ। ਇਹ ਆਹ ਦੇਖੋ ਇਹ ਲੋ ਫਿਰ ਨਹੀਂ ਬੈਠਾ, ਖੋਤੀ ਦਾ ਬੱਚਾ ਗੰਦੀ ਨਸਲ ਦਾ। ਉਹ ਦੇਖ ਉਹ ਵੀ ਨਹੀਂ ਬੈਠਾ, ਉਹ ਵੀ ਲੰਘ ਗਿਆ। ਦੱਸ ਉਹ ਦੇਖ ਲਓ ਲੈ, ਤੁੱਕ ਤਾਂ ਨਹੀਂ ਬਣਦਾ ਇਹਦਾ, ਉਹਨੂੰ ਵੀ ਨਹੀਂ ਬਹਿਣ ਦਿੰਦਾ, ਆਪ ਨਹੀਂ ਬਹਿੰਦਾ। ਮੈਂ ਭਾਅ ਜੀ ਥੱਲੇ ਉੱਤਰ ਜਾਵਾਂ, ਇਹ ਹਰਾਮ ਦੀ ਨਸਲ ਨੇ ਨਹੀਂ ਬਹਿਣਾ, ਨਾ ਉਹਨੂੰ ਬਹਿਣ ਦੇਣਾ ਅਤੇ ਨਾ ਆਪ ਬਹਿਣਾ। ਜੇ ਬਹਿ ਗਏ ਤਾਂ ਸਿੱਟ ਲਾਂਗੇ। ਲਓ ਜੀ ਜਾ ਚਿੜੀ ਮਾਰੀ ਖਰਾਬ ਕਰਤੀ, ਉਹਨੇ ਮਿਹਨਤ ਜ਼ਾਇਆ ਕਰਤੀ। ਉਹ ਚਲਾ ਗਿਆ ਤਾਰਾ ਟੱਪ ਗਿਆ ਪਰਲਾ, ਹੁਣ ਆ ਰਿਹਾ ਆਪ ਉੱਚਾ ਹੋ ਗਿਆ। ਆਹ ਨਸਲ ਗੰਦੀ, ਇਹਨੂੰ ਲਾਉਂਦੇ ਮੋਤੀਵਾਲ ਦੀ ਗੋਲੀ, ਇਹਦੇ ਕੋਲ ਲੈਂਦੇ ਨਜ਼ਾਰੇ। ਉਹ ਬੱਚਾ ਉੱਚਾ ਹੋ ਗਿਆ, ਉਹ ਚੱਕ ਉਹ ਪਰਲੇ ਜਾਲ ਵਾਲੇ ਹੋ ਗਿਆ, ਉਹਦੇ ਜਾ ਕੇ ਬਹਿ ਗਏ। ਚਲੋ ਨਹੀਂ ਨਸੀਬਾਂ ਜਨਾਬ।